ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਰਲਡ ਨਿਊਜ਼ ਤੇ ਮੈਂ ਤੁਹਾਡਾ ਨਾਲ ਰਮਨ ਬਾਜਵਾ। ਖਬਰਾਂ ਦੇ ਆਗਾਜ਼ ਤੋਂ ਪਹਿਲੇ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। रूस ਦੇ किंडरगार्टन ਸਕੂਲ ਵਿੱਚ ਗੋਲੀਬਾਰੀ, 2 ਬੱਚਿਆਂ ਸਮੇਤ 3 ਦੀ ਮੌਤ। ਹਮਲਾਵਰ ਨੇ ਖੁਦ ਨੂੰ ਵੀ ਮਾਰੀ ਗੋਲੀ। ਪਾਕਿਸਤਾਨ ਦੀ ਕਰਾਚੀ ਯੂਨੀਵਰਸਿਟੀ ਵਿੱਚ ਧਮਾਕੇ ਵਿੱਚ 5 ਲੋਕਾਂ ਦੀ ਮੌਤ, ਕਈ ਲੋਕ ਜ਼ਖਮੀ। ਮ੍ਰਿਤਕਾਂ ਵਿੱਚ 2 ਵਿਦੇਸ਼ੀ ਨਾਗਰਿਕ ਵੀ ਸ਼ਾਮਿਲ। ਕੈਨੇਡਾ ਵਿੱਚ ਜੂਨ ਮਹੀਨੇ ਹੋਣ ਜਾ ਰਹੀਆਂ ਨੇ ਪ੍ਰੋਵਿੰਸ਼ੀਅਲ ਚੋਣਾਂ ਲਈ, ਸਾਰੀ ਪਾਰਟੀਆਂ ਨੇ ਖਿੱਚੀ ਤਿਆਰੀ। ਪਾਰਟੀ ਉਮੀਦਵਾਰਾਂ ਵੱਲੋਂ ਕੈਂਪੇਨ ਦਫ਼ਤਰਾਂ ਦਾ ਉਦਘਾਟਨ, ਵੋਟਰਾਂ ਨੂੰ ਕੀਤੀ ਜਾ ਰਹੀ ਹੈ ਅਪੀਲ। तो बुलेटिन का आगाज कर लेने यूक्रेन नाल जंग दे विचकार रूस दे किंडरगार्टन स्कूल तो गोलीबारी की घटना सामने आ रही है। दस्सिया जा रहा है कि इस घटना में 2 बच्चों समेत 3 की मौत हो गई है। सूत्रों मुताबिक गोलीबारी में 5 साल के बच्चे और 7 साल के बच्चे की मौत हुई है। खेती अधिकारियों के एक प्रतिनिधि ने दस्सिया कि गोलीबारी में 4 लोग मारे गए। हालांकि एक कानून लागू करने वाले स्रोत ने दस्सिया कि हमले में 2 बच्चे मारे गए ने। सूत्रों मुताबिक बंदूक लैके एक व्यक्ति वेशकेमा पिंड विच एक किंडरगार्टन स्कूल विच दाखल होंदा है ਅਤੇ ਪਲਕ ਝਪਕਦਿਆਂ 2 ਬੱਚਿਆਂ ਸਮੇਤ ਸਟਾਫ ਮੈਂਬਰਾਂ ਤੇ ਗੋਲੀ ਚਲਾ ਦਿੰਦਾ ਹੈ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਦੋਸ਼ੀ ਨੇ ਖੁਦ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਉਧਰ ਖਬਰ ਪਾਕਿਸਤਾਨ ਤੋਂ ਆ ਰਹੀ ਹੈ। ਪਾਕਿਸਤਾਨ ਦੇ ਕਰਾਚੀ ਸਥਿਤ ਯੂਨੀਵਰਸਿਟੀ ਦੇ ਕੰਪਲੈਕਸ ਵਿੱਚ ਇੱਕ ਕਾਰ ਵਿੱਚ ਹੋਏ ਧਮਾਕੇ ਵਿੱਚ 2 ਵਿਦੇਸ਼ੀ ਨਾਗਰਿਕਾਂ ਸਮੇਤ 5 ਲੋਕਾਂ ਦੀ ਮੌਤ ਹੋਣ ਦੀ ਖਬਰ ਹੈ, ਜਦਕਿ ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਖਬਰਾਂ ਮੁਤਾਬਿਕ ਯੂਨੀਵਰਸਿਟੀ ਵਿੱਚ ਕਨਫਿਊਸ਼ੀਅਸ ਇੰਸਟੀਚਿਊਟ ਨੇੜੇ ਇੱਕ ਵੈਨ ਵਿੱਚ ਧਮਾਕਾ ਹੋਇਆ ਹੈ। ਵੈਨ 2 ਵਿਦੇਸ਼ੀ ਨਾਗਰਿਕਾਂ ਸਮੇਤ ਲੈਕਚਰਾਰਾਂ ਨੂੰ ਲੈ ਕੇ ਜਾ ਰਹੀ ਸੀ, ਜੋ ਯੂਨੀਵਰਸਿਟੀ ਵਿੱਚ ਪੜ੍ਹਾ ਕੇ ਪਰਤ ਰਹੇ ਸਨ। ਇਹ ਲੈਕਚਰਾਰ ਜ਼ਾਹਿਰ ਤੌਰ ਤੇ ਚੀਨੀ ਭਾਸ਼ਾ ਵਿਭਾਗ ਵਿੱਚ ਅਧਿਆਪਕ ਸਨ। ਖਬਰਾਂ ਮੁਤਾਬਿਕ ਧਮਾਕੇ ਵਿੱਚ 2 ਵਿਦੇਸ਼ੀ ਨਾਗਰਿਕਾਂ ਸਮੇਤ 5 ਲੋਕਾਂ ਦੀ ਮੌਤ ਹੋ ਗਈ ਹੈ। ਉਰਦੂ ਭਾਸ਼ਾ ਦੇ ਜੰਗ ਅਖਬਾਰ ਨੇ ਦੱਸਿਆ ਕਿ ਧਮਾਕਾ ਰਿਪੋਰਟ ਕੰਟਰੋਲ ਡਿਵਾਈਸ ਨਾਲ ਹੋਇਆ ਹੈ। सूत्रों मुताबिक वैन विच 7 तो 8 लोग सवार सन। हालांकि जख्मियों की सही संख्या की जानकारी नहीं मिल पाई। अमरीका के न्यूयॉर्क के एक जज ने साबका राष्ट्रपति डोनाल्ड ट्रंप को अदालत की मानहानि का दोषी करार दिता है। ट्रंप के दोष है कि वह न्यूयॉर्क के अटारनी जनरल वालों उन्होंने कारोबारी सौदियां की एक जांच के हिस्से वजों जारी एक सम्मन का उचित जवाब देने में असफल रहे हैं। जज आर्थर एगोरेन ने ट्रंप ਨੂੰ ਪ੍ਰਤੀ ਦਿਨ $10,000 यानी करीब 7 ਲੱਖ ਰੁਪਏ ਦਾ जुर्माना अदा करने का हुक्म दिता है। सड़क तो लेकर पुलाड़ तक अपनी ताकत बरकरार रखने वाले अरबपति कारोबारी एलन मस्क ने आखिरकार तकनोलॉजी की दुनिया का सब तो बड़ा सौदा किया है। बोर्ड की मंजूरी मिलने तो बाद मस्क अधिकारिक तौर पर ट्विटर के मालिक बन गए। मस्क ने 14 अप्रैल ਨੂੰ ਹੀ ट्विटर ਨੂੰ ਖਰੀਦਣ ਲਈ 44 ਅਰਬ ਦੀ ਬੋਲੀ ਲਗਾਈ ਸੀ। ਫਿਰ ਐਲਨ ਮਸਕ ਨੇ ਕਿਹਾ ਸੀ ਕਿ ਉਸ ਦਾ ਆਖਰੀ ਅਤੇ ਸਭ ਤੋਂ ਵਧੀਆ ਹਵਾਲਾ ਸੀ। ਹਾਲਾਂਕਿ ਇਸ ਨੂੰ ਅੰਤਿਮ ਮਨਜ਼ੂਰੀ ਵੀ ਮਿਲ ਗਈ ਹੈ ਤੇ ਹੁਣ ਟਵਿੱਟਰ ਦੇ ਮਾਲਕ ਐਲਨ ਮਸਕ ਬਣ ਗਏ ਨੇ। ਉਹਨਾਂ ਨੂੰ $54.20 ਪ੍ਰਤੀ ਸ਼ੇਅਰ ਦੀ ਕੀਮਤ ਤੇ ਕੰਪਨੀ ਨੂੰ ਹਾਸਲ ਕਰਨ ਦੀ ਮਨਜ਼ੂਰੀ ਮਿਲ ਗਈ। ਟਵਿੱਟਰ ਦੇ ਬੋਰਡ ਨੇ ਇਕੱਠੇ ਮਿਲ ਕੇ ਐਲਨ ਮਸਕ ਦੇ ਆਫਰ ਨੂੰ ਸਵੀਕਾਰ ਕੀਤਾ। ਇਹ ਡੀਲ ਇਸੇ ਸਾਲ ਪੂਰੀ ਕਰ ਲਈ ਜਾਏਗੀ। ਤੇ ਰੁਕ ਕਰ ਲੈਣੇ ਕੈਨੇਡਾ ਜਗਤ ਦੀਆਂ ਕੁਝ ਖਾਸ ਖਬਰਾਂ ਵੱਲ। ਤਾਂ ਜੂਨ ਮਹੀਨੇ ਹੋਣ ਵਾਲੀਆਂ ਪ੍ਰੋਵਿੰਸ਼ੀਅਲ ਚੋਣਾਂ ਲਈ ਸਾਰੀ ਹੀ ਪਾਰਟੀਆਂ ਨੇ ਕਮਰ ਕੱਸ ਲਈ ਹੈ। ਪਾਰਟੀਆਂ ਵੱਲੋਂ ਵੋਟਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਫੰਡ ਰੇਜ਼ਿੰਗ ਇਵੈਂਟ ਵੀ ਕਰਵਾਏ ਜਾ ਰਹੇ ਨੇ। ਜੂਨ ਮਹੀਨੇ ਹੋਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ ਬਰੈਂਪਟਨ ਈਸਟ ਤੋਂ ਐਮਪੀਪੀ ਗੁਰਰਤਨ ਸਿੰਘ ਵੱਲੋਂ ਇੱਕ ਫੰਡ ਰੇਜ਼ਿੰਗ ਇਵੈਂਟ ਕਰਵਾਇਆ ਗਿਆ, ਜਿੱਥੇ ਪ੍ਰੋਵਿੰਸ ਦੀ ਐਨਡੀਪੀ ਦੀ ਵਿਰੋਧੀ ਧਿਰ ਦੀ ਲੀਡਰ ਐਂਡਰੀਆ ਹਾਰਫੈਟ ਵੱਲੋਂ ਇਸ ਫੰਡ ਰੇਜ਼ਿੰਗ ਇਵੈਂਟ ਵਿੱਚ ਸ਼ਿਰਕਤ ਕੀਤੀ ਗਈ ਅਤੇ ਐਨਡੀਪੀ ਆਗੂ ਜਗਮੀਤ ਸਿੰਘ ਵੀ ਇਸ ਇਵੈਂਟ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਇਸ ਵਾਰ ਐਨਡੀਪੀ ਦੀ ਸਰਕਾਰ ਬਣਾਉਣ ਲਈ ਲੋਕਾਂ ਨੂੰ ਅਪੀਲ ਕੀਤੀ ਗਈ। We're still paying some of the highest car insurance rates in the entire country just because of where we live. Brampton ਰਹਿਣ ਦੇ ਵਿੱਚ ਇੱਕ ਹੁਣ ਸਾਜਾ ਬਣ ਗਿਆ ਕਿਉਂਕਿ ਇੰਸ਼ੋਰੈਂਸ ਕੰਪਨੀ ਸਭ ਜ਼ਿਆਦਾ ਚਾਰਜ ਕਰਦੇ ਹਨ ਸਿਰਫ ਸਾਡੇ ਰਹਿائش ਕਰਕੇ। This is wrong. This is a problem and we need to fight against it. Our community still doesn't have a university and that's something we need to fight against. We're facing a housing crisis and people now think owning a home is only a dream. And for the past 4 years, in every single term, Doug Ford has made life harder for people. He allowed billion-dollar insurance companies to continue to rip us off. He canceled our university in 2018. He refused to invest to end our healthcare crisis. And he's refusing to make homes affordable. So Brampton has already left behind
by the Liberals, and now things are going from bad to worse under Doug Ford. But it doesn't have to be this way. This election, the NDP can form government, and with your support, we will make it happen. ਜਦੋਂ NDP ਦੀ ਸਰਕਾਰ ਬਣੇਗੀ, ਅਸੀਂ ਬ੍ਰੈਂਪਟਨ ਨੂੰ ਬਿਹਤਰ ਬਣਾਵਾਂਗੇ. Together we can have a healthcare system that works, and that means living in a Brampton that has 3 hospitals with 3 emergency rooms. Then we have an important job to do this time. There are a lot of things that we need to fix. The good news is we have the team that can fix it. And I want to assure you that we are going to fight. We are going to fight from a position of strength that we've never had before as a party. We have all of the capacity to take on this Ford government. And when you're talking to friends of yours that maybe think that the Liberals can stop Doug Ford, you need to tell them that that's not the case. We as the official opposition are going into the legislature with 40 seats. This is an awesome moment to be amongst some of the people ਜਿਹੜੇ ਸਾਡੇ ਨਾਲ ਪਹਿਲੇ ਖੜੇ ਸੀਗੇ. ਮੈਨੂੰ ਬਹੁਤ ਜਦੋਂ ਇਹਦਾ ਸਟੇਜ ਤੇ ਇੱਥੋਂ ਦੇਖ ਕੇ ਮੈਨੂੰ ਬਹੁਤ ਚੇਤੇ ਆ ਰਹੇ ਨੇ ਬੰਦੇ ਜਿਹੜੇ ਸਾਡੇ ਨਾਲ ਸ਼ੁਰੂ ਤੋਂ ਖੜੇ. ਸੋ ਬਹੁਤ ਮਾਣ ਹੈ, ਬਹੁਤ ਦਿਲ ਭਰਿਆ ਹੋਇਆ. Feeling really honored to see so many people that believed in the work that we were doing from the beginning and are here today. And Grutton really talked about it so well. I got to say just a little bit about Grutton. I'll say some more, but if I've done anything good in politics, really it's because of Grutton. And interesting ਜੀ ਗੱਲ ਹੈ, ਅਜੀਬ ਜੀ ਗੱਲ ਹੈ ਕਿ ਕਈ ਵਾਰੀ ਆਪਾਂ ਛੋਟੀ ਵੀਰ ਨੂੰ ਸੋਚਦੇ ਹਾਂ ਕਿ ਉਹ ਸਾਡਾ ਛੋਟਾ ਵੀਰ ਹੈ, ਉਹ ਤਾਂ ਆਪਾਂ ਉਹਨੂੰ ਦੱਸਦੇ ਕੀ ਕਰਨਾ ਹੈ ਨਾ. ਤੇ ਗੱਲ ਜਦੋਂ ਮੈਂ 20 ਸਾਲ ਦਾ ਸੀਗਾ, ਕਾਲਜ ਪੜ੍ਹਦਾ ਸੀਗਾ, ਉਦੋਂ ਮੇਰੇ ਨਾਲ ਰਹੇ ਤੇ ਮੈਂ ਉਹਨੂੰ ਜਿੱਦਾਂ ਪਾਲਿਆ, ਉਹਦੇ ਵਾਸਤੇ ਖਾਣਾ ਬਣਾਇਆ, ਉਹਨੂੰ ਧੱਕੇ ਨਾਲ ਕਿਹਾ ਕਿ ਹੋਮਵਰਕ ਕਰੋ. ਕਦੇ ਕਦੇ ਮੈਂ ਆਪ ਹੀ ਉਹਦਾ ਹੋਮਵਰਕ ਕੀਤਾ. ਤੇ ਮੇਰੇ ਛੋਟੇ ਵੀਰ ਹੁਣ ਜਦੋਂ ਆਪਾਂ ਵੱਡੇ ਹੋ ਗਏ, ਉਹ ਜਿਹੜਾ ਫਰਕ ਹੁੰਦਾ 5 ਸਾਲ ਦਾ ਫਰਕ, ਉਹ ਘਟਦਾ ਗਿਆ. ਤੁਹਾਨੂੰ ਆਪ ਪਤਾ ਹੋਊਗਾ. ਤੇ 20 ਤੇ 15 ਚ ਕਿੰਨਾ ਫਰਕ ਹੈ, ਪਰ ਜਦੋਂ ਆਪਾਂ 30 ਤੇ 25 ਫਿਰ ਫਰਕ ਘਟ ਗਿਆ, 35 ਤੇ 30. ਤੇ ਅਸਲ 'ਚ ਮੇਰਾ ਕੋਈ ਇਰਾਦਾ ਨਹੀਂ ਸੀਗਾ ਕਿ ਰਾਜਨੀਤਿਕ ਖੇਤਰ 'ਚ ਆਉਣ ਨੂੰ, ਤੇ ਉਹਨੇ ਮੈਨੂੰ ਧੱਕਾ ਕੀਤਾ. ਮੇਰੇ ਛੋਟੇ ਵੀਰ ਨੇ ਮੈਨੂੰ ਦੱਸਿਆ ਕਿ ਨਾ ਕਰੋ. So if I've done anything good in politics, really you can blame or you can thank Grutton Singh, because he's the one that got me into it, even though he's my kid brother. Grutton talked about all the people that are in this room, and I want you to know something, because I see him doing this every day. He is the reason why his team, of course, and we always acknowledge our team. Our team is why anything that gets done. I know that even someday I will make Ford Pass Mehman. He is a dear friend in Alberta, if I'm not mistaken. No, a lot of the things that were talked about, I know you've experienced it. The fact that auto insurance rates are so high, the fact that we don't have the healthcare we need in Brampton, and ਜਿਵੇਂ ਆਪਾਂ ਪੰਜਾਬੀ ਚ ਕਹਿੰਦੇ, ਮੇਰਾ ਜਿੱਦਾਂ ਕਈ ਵਾਰੀ ਮਹਿਸੂਸ ਹੁੰਦਾ ਕਿ ਇਹ ਕੰਮ ਅਧੂਰਾ ਰਹਿ ਗਿਆ ਮੇਰੇ ਲਈ, ਕਿ ਮੈਂ ਬ੍ਰੈਂਪਟਨ ਤੋਂ ਹੁਣ ਬਰਨਬੀ ਦੇ MP ਆ, ਵੈਰੋਡ ਖੇਤਰ 'ਚ ਕੰਮ ਕਰਦਾ, ਪਰ ਮੇਰਾ ਪਿਆਰ ਹਰ ਵਕਤ ਹਰ ਵੇਲੇ ਬ੍ਰੈਂਪਟਨ ਨਾਲ ਹੀ ਹੋਊਗਾ, ਜਿੱਥੇ ਮੈਂ ਸ਼ੁਰੂ ਕੀਤਾ ਆਪਣਾ ਰਾਜਨੀਤਿਕ ਸਫ਼ਰ. ਤੇ ਮੈਨੂੰ ਇਹਦਾ ਮਹਿਸੂਸ ਹੁੰਦਾ ਕਿ ਬਹੁਤ ਜ਼ਿਆਦਾ ਕੰਮ ਅਧੂਰਾ ਰਹਿ ਗਿਆ, ਕਿ ਆਪਾਂ ਫਿਰ ਜਿਹੜੇ ਵੱਡੇ ਇੰਸ਼ੋਰੈਂਸ ਕੰਪਨੀਜ਼ ਨਾਲ ਮੁਕਾਬਲਾ ਕਰਨਾ, ਕਿ ਆਪਾਂ ਸਿਹਤ ਸੇਵਾਵਾਂ ਹੋਰ ਪੈਸੇ ਇਨਵੈਸਟਮੈਂਟ ਕਰਨੇ, ਤੇ ਉਹ ਜਿਹੜਾ ਅਧੂਰਾ ਕੰਮ ਰਹਿ ਗਿਆ. ਮੈਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੋਣਾ ਸੀਗਾ ਜੇ ਗ੍ਰਤਨ ਨਾ ਹੁੰਦਾ, ਕਿਉਂਕਿ ਮੈਨੂੰ ਪਤਾ ਕਿ ਗ੍ਰਤਨ ਜਦੋਂ ਇਲੈਕਸ਼ਨ ਲੜੂਗਾ ਤੇ ਜਦੋਂ NDP ਸਰਕਾਰ ਬਣਾਉਗੀ, ਉਹ ਜਿਹੜਾ ਅਧੂਰਾ ਕੰਮ ਪੂਰਾ ਹੋ ਜਾਊਗਾ. I sometimes think about the unfinished business, the work that we haven't been able to finish, and I know that with Grutton here, with Andrea's leader, with the new Democratic government on the horizon, that we can absolutely finish that work, make sure our auto insurance rates are fair, make sure that we have the health care that we need and deserve. So I'm so honored to know that Brampton is in good hands and Ontario is in good hands with Andrea as the future Premier and Grutton as the future and current MPP of Brampton East. And there's a system that we have to, identify supporters, identify voters. ਆਪਾਂ ਕਹਿੰਦੇ ਆ ਕਿ ਅਸੀਂ ਚਾਹੁੰਦੇ ਆ ਕਿ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋਏ ਹੋ ਸਾਰੇ, ਤੁਸੀਂ ਵੋਟ ਕੈਪਟਨ ਬਣੋ.
ਵੋਟ ਕੈਪਟਨ ਦਾ ਮਤਲਬ ਇਹੀ ਹੈ ਕਿ ਤੁਸੀਂ ਆਪਣੇ ਨੇਬਰ ਨਾਲ ਫਰੈਂਡ ਫੈਮਿਲੀ ਨਾਲ ਗੱਲ ਕਰਨੀ ਹੈ। ਸਾਡੀ ਟੀਮ ਅੱਜ ਇੱਥੇ ਸਟਾਫ ਹੈਗਾ ਜਿਹੜਾ ਕਿ ਜਦੋਂ ਤੁਸੀਂ ਘਰ ਨੂੰ ਵੀ ਜਾਓਗੇ ਤਾਂ ਤੁਹਾਡੇ ਨਾਲ ਉਹ ਗੱਲ ਕਰਨਗੇ ਕਿ ਕਿੱਦਾਂ ਤੁਸੀਂ ਵੋਟ ਕੈਪਟਨ ਬਣ ਸਕਦੇ ਹੋ। ਉਹਨਾਂ ਕੋਲ ਇੱਕ ਪੈਕੇਜਸ ਵੀ ਹੈਗੇ ਨੇ, ਉਹ ਵੀ ਤੁਹਾਨੂੰ ਦੇਣਗੇ ਤੇ ਸਮਝਾਉਣਗੇ ਕਿ ਕਿੱਦਾਂ ਤੁਸੀਂ ਜਿਹੜੀਆਂ ਵੋਟਸ ਉਹ ਆਇਡੈਂਟੀਫਾਈ ਕਰ ਸਕਦੇ ਹੋ, ਤਾਂ ਜੋ ਕੱਲ੍ਹ ਆਪਾਂ ਗੁਰਤਨ ਨੂੰ ਨੀਅਤ ਤੋਂ ਜਿਤਾਉਣਾ, ਆਪਾਂ ਸਾਰੇ ਐਨਡੀਪੀ ਦੇ ਐਮਪੀਪੀ ਜਿਤਾ ਕੇ ਪ੍ਰੋਵਿੰਸ ਦੇ ਵਿੱਚ ਭੇਜੀਏ ਲੈਜਿਸਲੇਚਰ ਦੇ ਵਿੱਚ, ਤਾਂ ਜੋ ਜਿੰਨੇ ਵੀ ਆਪਣੇ ਕੰਮ ਇੰਨੇ ਸਾਲਾਂ ਦੇ ਆਪਾਂ ਕਹਿ ਰਹੇ ਹਾਂ ਕਿ ਜੀ ਚਾਹੇ ਡੈਂਟਲ ਕੇਅਰ ਆ, ਚਾਹੇ ਹੈਲਥ ਕੇਅਰ ਆ, ਜਾਂ ਫਿਰ ਆਟੋ ਇੰਸ਼ੋਰੈਂਸ ਆ, ਉਹਨਾਂ ਨੂੰ ਫਾਈਨਲੀ ਅਸੀਂ ਫਿਕਸ ਕਰ ਸਕੀਏ। ਜੂਨ ਮਹੀਨੇ ਆਉਣ ਵਾਲੇ ਪ੍ਰੋਵਿੰਸ਼ੀਅਲ ਚੋਣਾਂ ਲਈ ਸਾਰੀ ਹੀ ਪਾਰਟੀਆਂ ਨੇ ਤਿਆਰੀਆਂ ਖਿੱਚ ਲਈਆਂ ਨੇ ਤੇ ਸਾਰੀ ਹੀ ਪਾਰਟੀਆਂ ਵੱਲੋਂ ਚੋਣਾਂ ਲਈ ਚੋਣ ਮੁਹਿੰਮ ਵੀ ਆਰੰਭ ਦਿੱਤੀ ਗਈ ਹੈ। ਮਿਸਿਸਾਗਾ ਸਟਰੀਟਸਵਿਲ ਤੋਂ ਐਮਪੀਪੀ ਨੀਨਾ ਤਾਂਗੜੀ ਵੱਲੋਂ ਵੀ ਆਪਣੇ ਕੈਂਪੇਨ ਆਫਿਸ ਦਾ ਉਦਘਾਟਨ ਕੀਤਾ ਗਿਆ, ਜਿੱਥੇ ਲੋਕਾਂ ਵੱਲੋਂ ਸ਼ਿਰਕਤ ਕੀਤੀ ਗਈ। ਇੱਥੇ ਐਮਪੀਪੀ ਨੀਨਾ ਤਾਂਗੜੀ ਵੱਲੋਂ ਆਉਣ ਵਾਲੀਆਂ ਚੋਣਾਂ ਵਿੱਚ ਲੋਕਾਂ ਦੇ ਸਹਿਯੋਗ ਦੀ ਮੰਗ ਕੀਤੀ ਗਈ। ਨੈਕਸਟ ਇਲੈਕਸ਼ਨ ਜੂਨ 2 ਜੋ ਆ ਰਹੀ ਹੈ, ਅਸੀਂ ਆਪਣੀ ਕੈਂਪੇਨ ਲਾਂਚ ਕਰ ਰਹੇ ਇੱਥੇ। ਸੋ ਇਹ ਮਿਸਿਸਾਗਾ ਸਟਰੀਟਸਫੁਲ ਮੇਰੇ ਰਾਈਡਿੰਗ ਹੈਗੇ ਨੇ ਤੇ ਅੱਜ ਅਸੀਂ ਅਫੀਸ਼ੀਅਲ ਲਾਂਚ ਕਰ ਰਹੇ ਕੈਂਪੇਨ। ਇੱਥੇ ਹੈਗੇ 6465 Mill Creek Drive in Mississauga. They आए काफ़ी लोग आए to meet with me and to talk and to register to volunteer on the campaign. मैं बहुत खुशकिस्मत है जो काफ़ी लोग मेरे आ गए हेल्प करने ਲਈ, क्योंकि जो ਅਸੀਂ ਕੰਮ ਕਰਦੇ ਸੀ ਬਹੁਤ ਮਿਹਨਤ ਨਾਲ ਕਰ ਰਹੇ, ਸਿਰਫ ਮੈਂ ਨਹੀਂ ਮੇਰੀ ਪੂਰੀ ਟੀਮ ਤੇ ਡਗ ਫੋਰਡ ਤੇ ਸਾਡਾ ਗਵਰਨਮੈਂਟ ਤੁਹਾਡੇ ਲਈ ਅਸੀਂ ਕੰਮ ਕਰ ਰਹੀ ਹੈ ਤੇ ਅਸੀਂ ਮੇਕ ਸ਼ੋਰ ਕਰਨਾ ਚਾਹੁੰਦੇ we continue to create jobs, we continue to grow our economy, ਕਿਉਂਕਿ ਇਕਨੋਮੀ ਦੇ ਨਾਲ ਪੈਸੇ ਕਾਫੀ ਆ ਜਾਂਦੇ, ਪੈਸੇ ਦੇ ਨਾਲ ਅਸੀਂ ਹੈਲਥ ਕੇਅਰ ਵਧਾ ਸਕਦੇ, ਹਸਪੀਟਲਸ ਵਧਾ ਸਕਦੇ, ਲੌਂਗ ਟਰਮ ਕੇਅਰ ਬੈਡਸ ਹੋਰ ਬਣਾ ਸਕਦੇ, and we're doing that. We've reached our target already of committing 30,000 new long-term care beds. We have a new hospital being built right here in Mississauga. We're rebuilding the Mississauga Hospital. We have a new hospital coming to Brampton, and we're doing so much more. Medical spots for our kids, residency spots for our kids. बहुत देर हो गए. It's time we did things that make sense for all of our communities, and that's what this government is doing. So I look forward to, with your support, to representing you again for another 4 years. Sada ithe office hai Vidwara 6465 Mill Creek Drive. Manu jadon marji phone kar sakde 905-569-1643, and I'll make sure that tusi please aake sanu help karo. Chahe tusi door knocking karni hai, tusi phone calls karni hai, bahut kam hai ithe to make sure that we identify and we get out the vote on June 2nd. ਅੱਜ ਦਾ ਪ੍ਰੋਗਰਾਮ ਹੈ ਜੀ ਆਪਣੇ ਨੀਨਾ ਜੀ ਦਾ ਆਫੀਸ਼ੀਅਲ ਓਪਨਿੰਗ ਹੈ ਕੰਪੇਨ ਆਫਿਸ ਦੀ, ਐਂਡ ਜਿੱਥਾ ਕਿ ਮਿਲ ਕ੍ਰੀਕ ਐਨਮੇਲ ਤੇ ਅਸੀਂ ਲੋਕੇਟਡ ਹੈ। ਐਡਰੈਸ ਹੈਗਾ 6465 ਮਿਲ ਕ੍ਰੀਕ ਡਰਾਈਵ ਤੇ ਹੈਗੇ ਆ ਤੇ ਬੜਾ ਚੰਗਾ ਲੱਗ ਰਿਹਾ ਸਾਰਿਆਂ ਨੂੰ ਦੇਖ ਕੇ ਜੀ। ਮੌਸਮ ਬੜਾ ਚੰਗਾ ਹੈਗਾ। ਦੇਖੋ ਸਾਰੇ ਜਾਣਦੇ ਆ ਨੀਨਾ ਜੀ ਨੂੰ ਆਪਣੇ ਰਿਸਪੌਂਸਿਬਿਲਿਟੀ ਮਿਲੀ ਆਪਣੇ ਪ੍ਰੀਮ ਡਗ ਫੋਰਡ ਦੀ ਕੈਬਨਿਟ 'ਚ ਐਜ਼ ਐਸੋਸੀਏਟ ਮਿਨਿਸਟਰ ਸਮਾਲ ਬਿਜ਼ਨਸ, ਜਿਹਦੇ ਵਿੱਚ 100 ਤੋਂ ਥੱਲੇ ਇੰਪਲਾਈ ਆ ਜਾਂਦੇ ਆ ਰੇਟ ਰਿਡਕਸ਼ਨ ਦੀ, ਤੇ ਉਹਦੇ ਵਿੱਚ ਬਹੁਤ ਇਹਨਾਂ ਨੇ ਕੰਮ ਕੀਤਾ। ਤੇ ਇੰਟੀਰੀਅਰ ਵਿੱਚ ਇਹਨਾਂ ਨੇ ਹੁਣ ਪਿਛਲੇ ਸਾਲ ਕੋਈ 500 ਜੋਬ ਇੱਥੇ ਮਿਸਿਸਾਗਾ 'ਚ ਕ੍ਰੀਏਟ ਕੀਤੀ ਸੀਗੀ, ਐਂਡ ਵੀ ਆਲ ਨੋ ਦੈਟ ਉਹ ਜੋਬਾਂ ਆਪਣੇ ਨੀਨਾ ਵਿੱਚ ਕੰਪੀਟਿੰਗ ਅਗੇਂਸਟ ਆਇਰਲੈਂਡ ਔਰ ਅੰਟੇਰੀਓ, ਸੋ ਜੋਬਾਂ ਮਿਸਿਸਾਗਾ 'ਚ ਜਾ ਗਈਆਂ, ਵੈਲ ਪੇਡ ਜੋਬ ਹੋਈਆਂ, ਤੇ ਉਹਦੇ ਨਾਲ ਸਾਰੀ ਆਪਣੀ ਅੰਟੇਰੀਓ ਵਿੱਚ ਮਿਸਿਸਾਗਾ ਦੀ ਕਮਿਊਨਿਟੀ ਨੂੰ ਬਹੁਤ ਵੱਡਾ ਫਾਇਦਾ ਹੋਇਆ। ਇਹ ਵੈਲ ਪੇਡ ਜੋਬ ਸੀਗੀਆਂ। ਇਹਦੇ ਨਾਲ ਨੀਨਾ ਜੀ ਹਮੇਸ਼ਾ ਆਪਣੀ ਜੋਬ ਨੂੰ ਸੀਰੀਅਸ ਲੈਂਦੇ ਆ, ਤੇ ਜੋ ਵੀ ਇਹਨਾਂ ਦੇ ਆਫਿਸ 'ਤੇ ਆਪਣੇ ਕੋਈ ਇਸ਼ੂ ਆਉਂਦਾ, ਚਾਹੇ ਕੋਈ ਰਾਈਡਿੰਗ ਰਹਿੰਦਾ ਜਾਂ ਨਹੀਂ ਰਹਿੰਦਾ, ਹਮੇਸ਼ਾ ਆਪਣੇ 4 ਸਾਲ ਤੋਂ ਬੜੀ ਹਿੰਮਤ ਨਾਲ ਕੰਮ ਕਰ ਰਹੇ ਆ। ਤੇ ਪਰਮਾਤਮਾ ਕਿਰਪਾ ਕਰੇ ਅੱਗੇ ਵੀ ਆਪਣੇ ਕਮਿਊਨਿਟੀ ਵਾਲੇ ਆਪਣੀ ਜੋ ਆਪਣੀ ਜਨਤਾ ਅੰਟੇਰੀਓ ਦੀ ਆ ਇਹਨਾਂ ਨੂੰ ਮੌਕਾ ਦੇਵੇ ਤੇ ਆਪਣਾ ਜਿਹੜਾ ਯੋਗਦਾਨ ਹੈ ਫਿਊਚਰ ਵਾਸਤੇ ਕਰ ਸਕਣ। ਅਸੀਂ ਇਸ ਵਾਰ ਇਕੱਠੇ ਅੱਜ ਹੋਏ ਹਾਂ ਤੇ ਨੀਨਾ ਜੀ ਜਿਨ੍ਹਾਂ ਨੇ ਪਿਛਲੀ ਵਾਰੀ ਇਲੈਕਸ਼ਨ ਜਿੱਤ ਕੇ ਇਹ ਅਪਰੂਵ ਕੀਤਾ ਲੈ ਵੀ ਉਹਨਾਂ ਨੇ ਸਾਬਤ ਕੀਤਾ ਲੈ ਵੀ ਅਸੀਂ ਸਹੀ ਕੈਂਡੀਡੇਟ ਚੁਣੇ ਆ। ਅੱਜ ਵੀ ਅਸੀਂ ਉਹੀ ਧਰਮ ਲੈ ਕੇ ਉੱਥੇ ਪਹੁੰਚੇ ਹਾਂ। ਅਸੀਂ ਇਹਨਾਂ ਦੀ ਪੂਰੀ ਸਪੋਰਟ ਕਰਾਂਗੇ ਔਰ ਕਮਿਊਨਿਟੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਨੇ 1 to 1 ਲੋਕਾਂ ਨਾਲ ਤਲਕ ਬਣਾਇਆ, ਅਸੀਂ ਇਹਨਾਂ ਦਾ ਸ਼ੁਕਰੀਆ ਅਦਾ ਕਰ ਰਹੇ ਹਾਂ ਔਰ ਆਪਣੀ ਪੂਰੀ ਕਮਿਊਨਿਟੀ ਨੂੰ ਰਿਕੁਐਸਟ ਕਰ ਰਹੇ ਹਾਂ ਲੈ ਵੀ ਇੱਕ ਵਾਰੀ ਦੁਬਾਰਾ ਇਹਨਾਂ ਨੂੰ ਫਿਰ ਅਸੀਂ ਕੁਈਨ ਸਟਰੀਟ ਭੇਜੀਏ। And we're here together today to support again and re-elect Nina Tangri. She's absolutely the best person for the job. We saw 4 years ago when she got in the amount of things that she's done specifically for our ride-in here in Mississauga Streetsville. And we know that this campaign is needed more than ever for more people to come out and vote for her. Nina is so accessible. Like here we are at the opening of the campaign office, but we know that even at her constituency office in Streetsville, you can go in or you can call in, speak to Sarju, book a time if you need to speak to her. She'll always be willing to listen to everyone that's in her constituency that has a need.
She also does so many workshops for us throughout the years. Like, I really was able to take advantage of the many community workshops that she did, in this last term. So we know that we have to re-elect Nina. I invite everyone that's listening to my voice to come down, come and see how you can get involved. The campaign needs more and more hands because this time around, we're going to get her the majority again. So remember, vote Nina Tangri. ਬਰੈਂਪਟਨ ਵੈਸਟ ਤੋਂ ਐਮਪੀਪੀ ਅਮਰਜੋਤ ਸੰਧੂ ਵੱਲੋਂ ਆਪਣੀ ਕੈਂਪੇਨ ਆਫਿਸ ਦਾ ਉਦਘਾਟਨ ਕੀਤਾ ਗਿਆ, ਜਿੱਥੇ ਓਨਟਾਰੀਓ ਦੇ ਪ੍ਰੀਮੀਅਰ ਡਗਫੋਰਡ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਕਮਿਊਨਿਟੀ ਦੇ ਲੋਕਾਂ ਵੱਲੋਂ ਵੀ ਵਿਸ਼ੇਸ਼ ਤੌਰ ਤੇ ਹੁੰਗਾਰਾ ਭਰਿਆ ਗਿਆ। ਇਸ ਦੌਰਾਨ ਖੁੱਲੀ ਵਿਚਾਰ ਚਰਚਾ ਵੀ ਕੀਤੀ ਗਈ। ਇਸ ਇਵੈਂਟ ਵਿੱਚ ਵਿਸ਼ੇਸ਼ ਮਹਿਮਾਨ ਜੁੜੇ। ਇਸ ਦੌਰਾਨ ਖਾਣ ਪੀਣ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਸੀ। The weather is not very friendly, but I really appreciate that you all took time out from your busy schedule to be here with us for this special day. To be in Brampton West with my family with so many friends, including many Bramptonians who gave me the honor of serving them as the first international student in the provincial legislature in Ontario. I would like to say a big thank you to my boss and our leader, Premier Doug Ford, who agreed his very, very busy schedule and joining us in Brampton. And that's precisely one of the reasons why Brampton is getting its fair share, as it always remained the center of attention for the Premier and the PC government, something that was completely missing in the past for far too long. I would also like to recognize other special guests, my brother Pramli Sakaria, President of Treasury Board, Graham McGregor, our candidate from Brampton North, and Hardeep Garewal, our candidate from Brampton East. Charmaine Williams, she's missing actually. She's sick, so she was not able to make it here today. We need a strong team, guys. So this is the team. We have done so much for Brampton, and so much more needs to be done. So we need strong team to be elected for Brampton West. So please also, but long in memories. You know, folks, for 15 years before we got elected, Brampton was ignored. They were ignored when it came to getting a new hospital. They were ignored when it became apparent that we needed new highways, roads, and bridges. Long-term care was ignored. I can tell you, with the great leadership behind me, Brampton was no longer ignored. We're building that new hospital, and isn't it amazing? You guys, do you want to come up here for a minute? Come on up. The medical university, that we haven't seen a medical university in decades, and then practicing at the hospital that they graduated from. I'm sure one of you are going to be future premier. Who's going to continue building infrastructure to a tune of $148 billion? No matter if it is the hospital or long-term care. And I'm going to tell you something about long-term care. In 15 years, the Liberals built 611 beds. In less than 4 years, we built 30,000 new chairs to make sure that the people of Brampton are represented. And I'm not too sure if any of you knew about when Carl and I got married 34 years ago. We lived in Brampton for 5 years. We were over on Lisa Street. Oh my goodness, this has expanded. I remember going down the 410. The 410 never even existed. ਟੋਰਾਂਟੋ ਕੌਂਸਲਰ ਜਨਰਲ ਵੱਲੋਂ 23 ਅਪ੍ਰੈਲ ਨੂੰ ਬਰੈਂਪਟਨ ਵਿੱਚ ਕੌਂਸਲਰ ਕੈਂਪ ਕਰਵਾਇਆ ਗਿਆ। ਟੋਰਾਂਟੋ ਕੌਂਸਲਰ ਜਨਰਲ ਵੱਲੋਂ 23 ਅਪ੍ਰੈਲ ਨੂੰ ਸਵੇਰੇ 10 ਵਜੇ ਤੋਂ ਦੁਪਹਿਰ 1:30 ਵਜੇ ਤੱਕ ਬਰੈਂਪਟਨ ਵਿੱਚ ਕੌਂਸਲਰ ਕੈਂਪ ਦਾ ਟੈਰੀ ਮਿਲਰ ਰੀਕ੍ਰੀਏਸ਼ਨ ਸੈਂਟਰ 1295 ਵਿਲੀਅਮਸ ਪਾਰਕਵੇ ਵਿਖੇ ਆਯੋਜਿਤ ਕੀਤਾ ਗਿਆ। ਇਹ ਕੈਂਪ ਮਲਿਆਲੀ ਭਾਈਚਾਰੇ ਦੇ ਸਹਿਯੋਗ ਦੇ ਨਾਲ ਆਯੋਜਿਤ ਕੀਤਾ ਗਿਆ। ਕੈਂਪ ਦੌਰਾਨ ਖਾਸ ਤੌਰ ਤੇ OCI ਭਾਰਤੀ ਪਾਸਪੋਰਟ, ਵੀਜ਼ਾ, PCC, ਸਮਰਪਣ ਸਰਟੀਫਿਕੇਟ, ਤਸਦੀਕ ਅਤੇ ਜੀਵਨ ਸਰਟੀਫਿਕੇਟ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਹੱਲ ਕੀਤਾ ਗਿਆ। ਸਮਰਪਣ ਸਰਟੀਫਿਕੇਟ, ਜੀਵਨ ਸਰਟੀਫਿਕੇਟ ਅਤੇ ਤਸਦੀਕ ਲਈ ਲੋੜੀਂਦੇ ਦਸਤਾਵੇਜ਼ਾਂ ਦੇ ਨਾਲ ਚੰਗੀ ਤਰ੍ਹਾਂ ਭਰੀਆਂ ਅਰਜ਼ੀਆਂ ਨੂੰ ਸਾਈਟ ਤੇ ਸਵੀਕਾਰ ਕੀਤਾ ਗਿਆ। This is Indian Consulate General organizing a council camp at Brampton, which we are doing Brampton boat race last 12 years, and we are the one organizing this event here. Usually our people have very hard time to go downtown and get the things done. So this time our Honorable Indian Consul General Srimati Apurva Srivastawaji taking initiative, doing with the Brampton boat race to do such an organization like this. A lot of thousands of people coming. A lot of people already here. Now more people coming. Till 1:30 we have this things going on. And really help for the community, all Indian communities are really waiting for this event, and even people asking when you have the next one, people waiting for the next one. A lot of people need help for this, and we are really appreciate and sincere thanks to Indian Consul General Apurva Srivastawaji and all the officers who are present here. Look, today we have a few officers here. They are all here to
spend time and helping the community. This is what we know. Our organization is called Brampton Malayali Samajam. We are from the South India, Kerala, and the organization in here, Brampton, is almost 15 years. And we start this boat race, Brampton boat race, which is called Canadian Nehru Trophy boat race. Last 12 years we're doing it. And Honorable Apurva Sisasava, he will the patron of this boat race for this year. Also Mayor Brampton, Patrick Brown, MB Kamal Khera, Minister Kamal Khera, MB Ruby Sohata, all MBs, MPs, everybody part of the boat race. And this happened on August 20th this year. And this is a big festival in Brampton. It's happening at Professor's Lake. And I have a connection with the Brampton Residents Association too. And all the community leaders, they know about this event. That's why we have a lot of people here today. And anybody want to join the Brampton boat race, which happened on August 20th, they can go to the website, bramptonboatrace.ca, and register a link there, and you can start register. Each team, you need 10 people. We will provide boat and everything. You just need 10 people who want the boat. So this is only one event happening in Canada like this one, such a beautiful event. Today we are conducting a consular program here. It's very useful for the entire community of from India. So this is going to help a lot of issues to be resolved here. So really helping the entire community, and the pending issues, especially long-time pending issues, is going to be resolved now. And the entire program we started this morning, and a lot of people are participating, and we are expecting more people to come. So far is going well. Which was started in 2007. So we have organized a very wonderful camp here, consulate camp, and we are so happy that we are helping so many people here from different communities, not only Malayalis, from all the community people have come here, and we are very happy to help them. So we have arranged a consulate camp here. So we are solving all the problems regarding passport issues, regarding OCI, regarding surrender certificate, everything. So people who have any issues, they have come here and they are getting it solved. So basically in different places where they have to go and they have to stand in long queues, and they don't understand what is going on. So here we are volunteering them, and we are helping them to understand what is there. And we have different sections for OCI, we have different sections for passport surrendering certificate, we have different sections for life certificate. So we have segregated everything so nicely so that everything is properly arranged. So I think we have around 80 plus people here who have joined in this camp, and we have around 6 officers from the consulate and from BLS. So we are really happy that they have come here to help us. ਬਰੈਂਪਟਨ ਦੇ ਸਿਟੀ ਹਾਲ ਵਿੱਚ ਖਾਲਸਾ ਐਡ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ ਤੇ ਪ੍ਰੋਗਰਾਮ ਸਿੱਖ ਹੈਰੀਟੇਜ ਮੰਥ ਨੂੰ ਸੈਲੀਬ੍ਰੇਟ ਕਰਨ ਲਈ ਰੱਖਿਆ ਗਿਆ ਸੀ। ਇਸ ਮੌਕੇ ਟੀਮ ਵੱਲੋਂ ਇੱਥੇ ਇੱਕ ਆਰਟ ਗੈਲਰੀ ਵੀ ਲਗਾਈ ਗਈ, ਜਿੱਥੇ ਖਾਲਸਾ ਐਡ ਦੀਆਂ ਸੇਵਾਵਾਂ ਬਾਰੇ ਜਾਣਕਾਰੀ ਦਿੱਤੀ ਗਈ। ਇਸ ਆਰਟ ਗੈਲਰੀ ਵਿੱਚ ਭਾਰਤ ਅੰਦਰ ਲੰਮਾ ਸਮਾਂ ਚੱਲੇ ਕਿਸਾਨੀ ਅੰਦੋਲਨ ਬਾਰੇ ਵੀ ਪੇਸ਼ਕਾਰੀ ਕੀਤੀ ਗਈ। ਇਸ ਤੋਂ ਬਾਅਦ ਇੱਥੇ ਲਾਈਵ ਵਿਚਾਰ ਚਰਚਾ ਪ੍ਰੋਗਰਾਮ ਵੀ ਕਰਾਇਆ ਗਿਆ, ਜਿਸ ਵਿੱਚ ਮੁੱਖ ਪ੍ਰਬੰਧਕ ਭਾਈ ਰਵੀ ਸਿੰਘ ਵੀ ਜੁੜੇ ਅਤੇ ਉਹਨਾਂ ਨੇ तमाम ਸਵਾਲਾਂ ਦੇ ਜਵਾਬ ਵੀ ਦਿੱਤੇ। ਅੱਜ ਆਪਾਂ ਇੱਥੇ ਸਿਟੀ ਆਫ ਬਰੈਂਪਟਨ ਦੇ ਵਿੱਚ ਸਿਟੀ ਹਾਲ ਦੇ ਵਿੱਚ ਮੌਜੂਦ ਹੈਗੇ ਹਾਂ ਜੀ, ਜਿੱਥੇ ਖਾਲਸਾ ਏਡ ਦਾ ਇਵੈਂਟ ਇੱਥੇ ਹੋ ਕੇ ਹਟਿਆ ਹੁਣੇ। ਇੱਕ ਇਵੈਂਟ ਦੇ ਵਿੱਚ ਸਿੱਖ ਹੈਰੀਟੇਜ ਮੰਥ ਨੂੰ ਸੈਲੀਬ੍ਰੇਟ ਕਰਨ ਲਈ ਰੱਖਿਆ ਗਿਆ ਸੀਗਾ। ਇੱਥੇ ਆਪਣੀ ਇੱਕ ਆਰਟ ਗੈਲਰੀ ਦਾ ਡਿਸਪਲੇ ਸੀ, ਜੋ ਆਪਣੇ ਕਿਸਾਨੀ ਮੋਰਚਾ ਸੀਗਾ, ਜਿਹੜਾ ਕਿਸਾਨੀ ਸੰਘਰਸ਼ ਸੀਗਾ, ਉਹਦੇ ਲਈ ਆਰਟ ਵਰਕ ਇੱਥੇ ਡਿਸਪਲੇ ਕੀਤਾ ਗਿਆ। ਅਤੇ ਉਸ ਤੋਂ ਬਾਅਦ ਇੱਕ ਲਾਈਵ ਡਿਸਕਸ਼ਨ ਹੋਈ ਸਾਡੀ ਆਨਲਾਈਨ, ਜਿੰਨੇ ਸਾਡੇ ਖਾਲਸਾ ਏਡ ਦੇ ਗਲੋਬਲ ਲੀਡਰਸ ਹੈਗੇ ਨੇ, ਜਿੱਦਾਂ ਰਵੀ ਸਿੰਘ ਹੁਣੀ UK ਤੋਂ, ਤੇ ਜਿੰਦੀ ਸਿੰਘ ਜਿਹੜੇ ਆਪਣੇ ਕੈਨੇਡਾ ਤੋਂ ਹੈਗੇ ਨੇ, ਤੇ ਬਾਕੀ ਸਾਰੇ ਜਿੰਨੇ ਲੀਡਰਸ ਡਿਫਰੈਂਟ ਕੰਟਰੀਜ਼ ਦੇ ਹੈਗੇ ਨੇ। ਇੱਕ ਲਾਈਵ ਡਿਸਕਸ਼ਨ ਹੋਈ ਆਪਣੀ ਆਨਲਾਈਨ ਜ਼ੂਮ ਕਾਲ 'ਤੇ, ਜਿਹੜੀ ਸਾਰੀ ਆਡੀਅנס ਨੇ ਦੇਖੀ, ਤੇ ਆਡੀਅנס ਤੋਂ ਕਾਫੀ ਕੁਐਸਚਨਸ ਵੀ ਸੀਗੇ ਜਿਹੜੇ ਆਪਾਂ ਆਨਸਰ ਕੀਤੇ ਗਏ ਨੇ ਕਿ ਖਾਲਸਾ ਏਡ ਕੀ ਕੰਮ ਕਰ ਰਹੀ ਹੈਗੀ ਆ ਦੁਨੀਆ ਭਰ ਦੇ ਵਿੱਚ, ਕਿੱਥੇ ਕਿੱਥੇ ਕੰਮ ਹੈਗੇ ਨੇ। ਸਾਡੀ ਇੰਡੀਆ ਟੀਮ ਦੇ ਵੀ ਮੈਂਬਰ ਮੌਜੂਦ ਸੀਗੇ, ਜਿਨ੍ਹਾਂ ਨੇ ਸਾਨੂੰ ਅਪਡੇਟ ਕੀਤਾ ਕਿ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕੀ ਮਿਸ਼ਨਸ ਚੱਲ ਰਹੇ ਹੈਗੇ ਨੇ ਖਾਲਸਾ ਏਡ ਦੇ। ਉਸ ਤੋਂ ਬਾਅਦ ਇੱਥੇ ਇੱਕ ਲੋਕਲ ਪੈਨਲ ਡਿਸਕਸ਼ਨ ਹੋਈ, ਜਿਹੜੇ ਸਾਡੇ ਲੋਕਲ ਵੋਲੰਟੀਅਰਸ ਹਨ, ਉਹਨਾਂ ਨੇ ਇੱਕ ਡਿਸਕਸ਼ਨ ਕੀਤੀ ਕਿ ਆਪਾਂ ਲੋਕਲੀ ਕੈਨੇਡਾ ਦੇ ਵਿੱਚ, ਬਰੈਂਪਟਨ ਦੇ ਵਿੱਚ ਖਾਸ ਕਰ ਕੀ ਕੰਮ ਕਰ ਰਹੇ ਹੈਗੇ ਨੇ, ਅਤੇ ਇੱਥੋਂ ਜਿਹੜੇ ਵੋਲੰਟੀਅਰਸ ਇੰਟਰਨੈਸ਼ਨਲ ਮਿਸ਼ਨਸ 'ਤੇ ਜਾਂਦੇ ਨੇ, ਉਹ ਕਿਸ ਤਰ੍ਹਾਂ ਦੇ ਮਿਸ਼ਨਸ ਨੇ, ਉੱਥੇ ਕੀ ਸਾਨੂੰ ਕੰਮ ਕਿੱਦਾਂ ਦਾ ਕਰਨਾ ਪੈਂਦਾ ਆ, ਕੀ ਤਿਆਰੀ ਹੁੰਦੀ ਆ, ਉਹਦੇ ਰਿਲੇਟਡ ਡਿਸਕਸ਼ਨਸ ਹੋਈ।
ਕਾਫੀ ਸਵਾਲ ਜਵਾਬ ਹੋਏ ਸਾਰੀ ਆਡੀਅנס ਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜੇ ਇਸ ਮੌਕੇ 'ਤੇ ਇੱਥੇ ਪਹੁੰਚੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਅੱਜ ਇਸ ਮੌਕੇ 'ਤੇ ਸਾਡੇ ਕੋਲ ਪਹੁੰਚੇ ਅਤੇ ਤੁਸੀਂ ਸਾਡਾ ਇੱਥੇ ਸਾਥ ਦਿੱਤਾ। ਸਿੱਖ ਹੈਰੀਟੇਜ ਮੰਥ ਸਾਡੇ ਨਾਲ ਸੈਲੀਬ੍ਰੇਟ ਕੀਤਾ, ਵਿਸਾਖੀ ਸਾਡੇ ਨਾਲ ਸੈਲੀਬ੍ਰੇਟ ਕੀਤੀ। ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰੀ ਖਾਲਸਾ ਏਡ ਦੀ ਟੀਮ ਵੱਲੋਂ। ਅਤੇ ਅੱਗੇ ਵੀ ਜਿੱਦਾਂ ਸਾਡੇ ਪ੍ਰੋਗਰਾਮ ਆਉਂਦੇ ਜਾਣਗੇ ਆਪਾਂ ਹਮੇਸ਼ਾ ਸਾਡੀ ਉਮੀਦ ਹੈ ਤੁਸੀਂ ਸਾਡਾ ਸਾਥ ਦੇਵੋਗੇ। For an event put together by Khalsa Aid in support of Sikh Heritage Month. ਅੱਜ ਦੇ ਅਸੀਂ ਐਗਜ਼ੀਬਿਸ਼ਨ ਰੱਖਿਆ ਹੋਇਆ ਔਨ ਦ ਫੋਕਸ ਆਫ ਕਿਸਾਨ ਮੋਰਚਾ। ਦ ਪਰਪਸ ਇਹ ਸੀਗਾ ਕਿ ਆਪਾਂ ਸੰਗਤ ਨੂੰ ਜਾਣਕਾਰੀ ਦੇਣੀ ਹੈ ਕਿ ਇਹ ਹਿਸਟੋਰੀਕਲ ਮੂਮੈਂਟ ਸਾਰੀ ਹਿਸਟਰੀ 'ਚ ਹੋਇਆ ਐਂਡ ਵਾਟ ਦ ਸਿਗਨੀਫਿਕੈਂਸ ਆਫ ਇਟ। ਇਹ ਖਾਲਸਾ ਏਡ ਵੱਲੋਂ ਇਹ ਪੂਰਾ ਤਿਆਰ ਕੀਤਾ ਹੋਇਆ ਵਾ। ਇਨ ਐਡੀਸ਼ਨ ਟੂ ਕਿਸਾਨ ਮੋਰਚਾ ਆਪਾਂ ਇੱਕ ਜ਼ੂਮ ਕਨਵਰਸੇਸ਼ਨ ਹੈਗੀ ਆ ਆਪਣੇ ਰਵੀ ਸਿੰਘ ਵੀਰ ਜੀ ਅਤੇ ਹੋਰ ਗਲੋਬਲ ਲੀਡ ਮੈਂਬਰਸ ਦੇ ਨਾਲ। ਇਸ ਜ਼ੂਮ ਕਨਵਰਸੇਸ਼ਨ 'ਚ ਅਸੀਂ ਵਿਚਾਰ ਕਰਾਂਗੇ ਕਿ ਖਾਲਸਾ ਏਡ ਦਾ ਰੋਲ ਕੀ ਹੈ ਇੰਟਰਨੈਸ਼ਨਲੀ, ਕਿਹੜੀ ਸੇਵਾ ਅਤੇ ਕਿਹੜੀ ਪ੍ਰੋਜੈਕਟਸ ਨਾਲ ਇਨਵੋਲਵਡ ਹੈ। ਜਾਣਕਾਰੀ ਦੇਣੀ ਹੈ ਜਿਹੜੀ ਲੋਕਲ ਸੰਗਤ ਹੈ, ਗਲੋਬਲ ਸੰਗਤ ਹੈ, ਕਿ ਉਹ ਆਪ ਕਿਸ ਤਰ੍ਹਾਂ ਖਾਲਸਾ ਏਡ ਦੇ ਨਾਲ ਜੁੜ ਸਕਦੇ ਆ, ਆਪਣਾ ਸਪੋਰਟ ਦੇ ਸਕਦੇ ਹੈ। ਐਂਡ ਵੀ ਆਲਸੋ ਹੈਵ ਅ ਸੈਕੰਡ ਟਾਕ ਜਿਹੜੇ ਆਪਣੇ ਨੌਜਵਾਨ ਮਿਸ਼ਨ ਲਈ ਬਾਹਰ ਗਏ ਸੀ ਯੂਕਰੇਨ ਲਈ, ਉਹਨਾਂ ਨੇ ਆਪਣੇ ਵਿਚਾਰ ਸ਼ੇਅਰ ਕਰਨੇ ਹੈ ਕਿ ਇਹ ਸੇਵਾ ਕਰਨੀ ਕਿਉਂ ਇੰਨੀ ਜ਼ਰੂਰੀ ਹੈ, ਤਾਂ ਕਰਕੇ ਹੋਰ ਆਪਣੇ ਨੌਜਵਾਨ ਅੱਗੇ ਉਦਮ ਚੱਕੇ ਅਤੇ ਇਸ ਪਾਸੇ ਖਾਲਸਾ ਏਡ ਦੇ ਨਾਲ ਜੁੜੂਗੇ। ਹਿਸਟਰੀ ਲਈ ਦਸਤਾਰ ਦੀ ਕਿੰਨੀ ਸਿਗਨੀਫਿਕੈਂਸ ਹੈਗੀ ਹੈ। ਸੋ ਅੱਜ ਅਸੀਂ ਜਿਸ ਤਰ੍ਹਾਂ ਖਾਲਸਾ ਏਡ ਇੰਡੀਆ ਨੇ ਵੀ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ ਕਿ ਟਰਬਨ ਅਪ ਦਾ, ਉਹੋ ਹੀ ਅਸੀਂ ਸ਼ੁਰੂ ਫੋਲੋਇੰਗ ਇਨ ਦੈਟ ਫੁੱਟ ਸਟੈਪਸ ਇੱਥੇ ਵੀ ਆਪਾਂ ਟਰਬਨ ਅਪ ਦਾ ਬੂਥ ਲੱਗਿਆ ਹੋਇਆ। ਸੋ ਜਿਹੜੀ ਸੰਗਤ ਆਈ ਹੈ ਕਿ ਉਹਨਾਂ ਦੇ ਮਨ 'ਚ ਹੈਗਾ ਕਿ ਇਸ ਦਸਤਾਰ ਸਜਾਣੀ ਹੈ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਇਆ ਹੋਵੇਗਾ ਕਿ ਦਸਤਾਰ ਸਜਾ ਸਕਦੇ, ਤਾਂ ਕਰਕੇ ਅਸੀਂ ਆਪਣੇ ਗਾਂ ਹੋਰ ਲੋਕਲ ਕਮਿਊਨਿਟੀ ਨੂੰ ਵੀ ਆਪਾਂ ਸ਼ੇਅਰ ਕਰ ਸਕਦੇ ਹਾਂ ਕਿ ਦੀ ਇੰਪੋਰਟੈਂਸ ਐਂਡ ਦ ਸਿਗਨੀਫਿਕੈਂਸ of the Sikh turban. Khalsa Aid absolutely ਜਿੱਥੇ ਵੀ ਲੋੜ ਪੈਂਦੀ ਹੈ ਜਾਂਦੇ ਹਨ। Right now the most immediate need Ukraine ਜਿਸ ਤਰ੍ਹਾਂ ਆਪਾਂ ਸੁਣਿਆ ਹੀ ਹੈ ਕਿ what is happening because of safety protocols ਜਿੱਥੇ ਖਾਲਸਾ ਏਡ ਪ੍ਰੋਜੈਕਟਸ ਕਰ ਸਕਦੀ ਹੈ ਉਹ ਕਰ ਰਹੀ ਹੈ। ਸੋ ਆਪਣੀ ਇੱਥੇ ਟੋਰਾਂਟੋ ਤੋਂ ਟੀਮ ਐਂਡ ਵੈਨਕੂਵਰ ਤੋਂ ਟੀਮ ਗਈ ਸੀਗੀ ਐਂਡ ਉਹਨਾਂ ਨੇ ਸੇਵਾ ਕੀਤੀ ਟੂ ਸਪੋਰਟ ਦ ਲੋਕਲਸ, ਉਹਨਾਂ ਨੂੰ ਵਾਰਮ ਫੂਡ ਪ੍ਰੋਵਾਈਡ ਕਰਨ ਲਈ ਐਂਡ ਆਲਸੋ ਕਿ ਉਹਨਾਂ ਦੇ ਮੋਰਲ ਨੂੰ ਬੂਸਟ ਕਰਨ ਲਈ, ਕਿਉਂਕਿ ਟੂ ਬੀ ਇਨ ਅ ਵਾਰ ਜ਼ੋਨ ਏਰੀਆ ਇਟਸ ਅ ਵੈਰੀ ਡਿਫਿਕਲਟ ਥਿੰਗ। ਸੋ ਜਿਹੜੀ ਸਾਡੀ ਟੀਮ ਗਈ ਸੀਗੀ 7 ਦਿਨ ਲਈ, ਉਹਨਾਂ ਨੇ ਇਹ ਸੇਵਾ ਕੀਤੀ ਉੱਥੇ ਐਂਡ ਦੈਟ ਵਾਸ ਦ ਇਮੀਡੀਏਟ ਪ੍ਰੋਜੈਕਟ। ਐਂਡ ਦੇਰ ਆਰ ਅਦਰ ਪ੍ਰੋਜੈਕਟਸ ਦੈਟ ਆਰ ਬੀਇੰਗ ਪਲਾਨਡ ਬਾਈ ਖਾਲਸਾ ਏਡ ਕਿ ਜੋ ਥੋੜ੍ਹੀ ਸੇਫਟੀ ਦੀ ਆਪਣੇ ਧਿਆਨ ਰੱਖਦੇ ਹੋਏ ਕਿ ਬਾਕੀ ਟੀਮ ਵੀ ਉੱਥੇ ਜਾ ਕੇ ਸਪੋਰਟ ਕਰ ਸਕਦੇ। ਸੋ ਜੇ ਆਪਾਂ ਸੋਸ਼ਲ ਮੀਡੀਆ ਤਾਂ ਆਪਾਂ ਫੋਲੋ ਕਰੀਏ, ਤੁਸੀਂ ਵਨ ਵੇ ਟੂ ਸਟੇ ਕਨੈਕਟਡ ਇਜ਼ ਖਾਲਸਾ ਏਡ ਇੰਸਟਾਗ੍ਰਾਮ, ਫੇਸਬੁੱਕ, ਸੋਸ਼ਲ ਮੀਡੀਆ ਨਾਲ ਤੁਸੀਂ ਫੋਲੋ ਕਰ ਸਕਦੇ ਹੋ ਵਾਟ ਇਜ਼ ਦ ਇਵੈਂਟ। ਅਤੇ ਤੁਸੀਂ ਵੈਬਸਾਈਟ ਵੀ ਜੁਆਇਨ ਆਪਣੀ ਈਮੇਲ ਭੇਜ ਸਕਦੇ ਆ ਜੇ ਤੁਸੀਂ ਜਾਣਕਾਰੀ ਲੈਣੀ ਚਾਹੁੰਦੇ ਕਿ ਤੁਸੀਂ ਲੋਕਲੀ ਇੱਥੇ ਟੋਰਾਂਟੋ 'ਚ ਕਿਸ ਤਰ੍ਹਾਂ ਇਨਵੋਲਵਡ ਹੋ ਸਕਦੇ ਆ। ਲੋਕਲ ਪ੍ਰੋਜੈਕਟਸ ਇੱਥੇ ਹੁੰਦੇ ਆ ਔਨ ਦ ਵੀਕਐਂਡਸ, ਆਪਾਂ ਫੂਡ ਡਿਲੀਵਰ ਕਰਦੇ ਹਾਂ ਟੂ ਸ਼ੈਲਟਰਸ ਐਂਡ ਦ ਕਮਿਊਨਿਟੀਜ਼ ਇਨ ਰੀਚ ਹੀਅਰ। So there are a lot of opportunities for the Sangat of all ages, all background to get involved, and the easiest way is to visit the website. ਕੈਨੇਡਾ ਵਿੱਚ ਪ੍ਰਵਾਸੀ ਮੀਡੀਆ ਗਰੁੱਪ ਤਕਰੀਬਨ 20 ਸਾਲਾਂ ਤੋਂ ਭਾਈਚਾਰੇ ਨੂੰ ਆਪਣੀਆਂ ਸੇਵਾਵਾਂ ਦਿੰਦਾ ਆ ਰਿਹਾ ਤੇ ਹੁਣ ਟੀਮ ਵੱਲੋਂ ਆਪਣੇ 20 ਸਾਲ ਪੂਰੇ ਹੋਣ ਤੇ ਐਨੀਵਰਸਰੀ ਮਨਾਈ ਗਈ, ਜਿੱਥੇ ਕਿ ਟੀਮ ਮੈਂਬਰਾਂ, ਮੁੱਖ ਪ੍ਰਬੰਧਕ ਅਤੇ ਹੋਰ ਵੀ ਕਈ ਪਤਵੰਤੇ ਸੱਜਣ ਮੌਜੂਦ ਰਹੇ ਅਤੇ ਉਹਨਾਂ ਵੱਲੋਂ ਮਿਲ ਕੇ ਖੁਸ਼ੀ ਸਾਂਝੀ ਕੀਤੀ ਗਈ। ਦੱਸ ਦਈਏ ਕਿ ਪ੍ਰਵਾਸੀ ਮੀਡੀਆ ਗਰੁੱਪ ਵੱਲੋਂ ਅੱਜ ਆਪਣਾ ਟੀਵੀ ਚੈਨਲ, ਰੇਡੀਓ, ਅਖਬਾਰ ਅਤੇ ਵੈਬ ਚੈਨਲ ਬਾਖੂਬੀ ਤਰੀਕੇ ਨਾਲ ਚਲਾਇਆ ਜਾ ਰਿਹਾ ਹੈ ਤੇ ਸਮੇਂ ਦੇ ਹਾਣੀ ਹੁੰਦਿਆਂ ਪ੍ਰਵਾਸੀ ਮੀਡੀਆ ਵੱਲੋਂ ਹਰ ਇੱਕ ਨਵੀਂ ਟੈਕਨੋਲੋਜੀ ਵਰਤੀ ਜਾ ਰਹੀ ਹੈ ਤਾਂ ਕਿ ਭਾਈਚਾਰੇ ਨਾਲ ਸਹੀ ਅਤੇ ਸਮੇਂ ਉੱਤੇ ਸਟੀਕ ਜਾਣਕਾਰੀ ਪ੍ਰਾਪਤ ਹੋ ਸਕੇ। ਪ੍ਰਵਾਸੀ ਹੈੱਡਕੁਆਰਟਰਸ ਮਾਲਟਨ ਦੇ ਵਿੱਚ ਆਏ ਜਿੱਥੇ 20th ਐਨੀਵਰਸਰੀ ਸੈਲੀਬ੍ਰੇਸ਼ਨ ਹੈ ਤੇ ਸੈਣੀ ਸਾਹਿਬ ਨੂੰ ਅਸੀਂ ਧੰਨਵਾਦ ਕਰਦੇ ਹਾਂ ਕਿ ਕਾਫੀ ਉਹਨਾਂ ਨੇ ਵਧੀਆ ਤਰੀਕੇ ਦੇ ਨਾਲ ਨਿਊਜ਼ ਪਹੁੰਚਾਈ ਲੋਕਾਂ ਨੂੰ ਪਿਛਲੇ 20 ਸਾਲਾਂ ਤੋਂ। ਐਂਡ ਦਿਸ ਇਜ਼ 20th ਐਨੀਵਰਸਰੀ ਫॉर ਪ੍ਰਵਾਸੀ ਮੀਡੀਆ ਗਰੁੱਪ। ਉਹਨਾਂ ਨੂੰ, ਉਹਨਾਂ ਦੀ ਸਾਰੀ ਟੀਮ ਨੂੰ ਅਸੀਂ ਕੰਗ੍ਰੈਚੁਲੇਸ਼ਨਸ ਦਿੰਦੇ ਹਾਂ ਐਂਡ ਵੀ ਵਿਸ਼ them not 20 but many more years of continued success। ਔਰ ਬਹੁਤ ਹੀ ਅੱਛਾ ਉਪਰਾਲਾ ਉਹਨਾਂ ਨੇ ਕੀਤਾ ਔਰ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਬਿਜ਼ਨਸ ਹੈ ਜਿਹੜੇ ਇੰਨੀਆਂ ਤਰੱਕੀਆਂ ਕਰਦੇ ਆ ਔਰ ਐਡੀ ਵੱਡੀ ਬਿਲਡਿੰਗ ਦੇ ਵਿੱਚ। ਕਦੇ ਸੋਚਿਆ ਵੀ ਨਹੀਂ ਸੀਗਾ ਕਿ ਜਿਹੜੇ ਅੱਜ ਕੱਲ੍ਹ TV ਅਖਬਾਰਾਂ ਵਾਲੇ ਆ ਸਾਡੇ ਪੰਜਾਬੀ ਭਾਈਚਾਰਾ ਉਹ ਐਡੇ ਵੱਡੇ ਬਿਜ਼ਨਸ ਖੋਲ੍ਹਣਗੇ ਅਤੇ ਸਿਰ ਉੱਚਾ ਹੁੰਦਾ ਮਾਣ ਨਾਲ। ਸਾਡੇ ਪੰਜਾਬੀ ਲੋਕਾਂ ਨੇ ਬਾਹਰ ਆ ਕੇ ਕਿੰਨੀਆਂ ਤਰੱਕੀਆਂ ਕੀਤੀਆਂ
ਔਰ ਮੈਂ ਜਿੰਨੇ ਸਟੂਡੈਂਟ ਵੀਰ ਇੱਥੇ ਆਏ ਹੋਏ ਕੁੜੀਆਂ ਮੁੰਡੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਵਧੀਆ ਕੰਮ ਕਰੋ ਤਾਂ ਕਿ ਆਪਣੀ ਕਮਿਊਨਿਟੀ ਦਾ ਨਾਂ ਜਿਹੜਾ ਉਹ ਰੋਸ਼ਨ ਹੋਵੇ, ਜਿਸ ਤਰ੍ਹਾਂ ਕਿ ਹੁਣ ਪ੍ਰਵਾਸੀ ਮੀਡੀਆ ਨੇ ਆਪਣਾ ਨਾਂ ਇਹਨਾਂ ਬੁਲੰਦੀਆਂ ਦੇ ਪਹੁੰਚਾਇਆ। ਸਾਲਾਂ ਤੋਂ 2002 ਤੋਂ ਲੈ ਕੇ ਅੱਜ ਤੱਕ ਇੱਥੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਆਪਦਾ ਰੇਡੀਓ ਸ਼ੋਅ, ਟੈਲੀਵਿਜ਼ਨ ਸ਼ੋਅ ਐਂਡ ਹੁਣ ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਹੈਗਾ, ਅੱਜ ਲਾਂਚ ਕੀਤਾ ਉਹਨਾਂ ਨੇ ਨਨਕਾਣਾ ਸਾਹਿਬ ਤੋਂ ਇੱਕ ਨਵਾਂ ਚੈਨਲ ਜਿੱਥੇ ਤੁਸੀਂ ਕੀਰਤਨ ਦੀਵਾਨ ਸੁਣ ਸਕਦੇ ਹੈਗੇ ਹੋ। So he's always been making sure that ਭਾਵੇਂ ਉਹ entertainment ਹੈਗੀ ਆ ਜਾਂ news ਹੈਗੀ ਆ ਵੀ ਆਪਣੀ community ਤੱਕ ਉਹ important information ਪਹੁੰਚਦੀ ਰਹੇ। I think as a member of parliament I'm so grateful to him ਕਿਉਂਕਿ ਜੋ democratic countries ਨੇ ਉਹ media ਤੋਂ ਬਿਨਾਂ ਨਹੀਂ ਚੱਲ ਸਕਦੀਆਂ ਹੈਗੀਆਂ। So I want to thank him and his entire team for being the voice of South Asians and also bringing government and community matters to them. This is so important. ਅੱਜ ਕੱਲ੍ਹ ਆਪਾਂ ਦੇਖਿਆ ਹੈਗਾ ਆਪਣੀ ਕਮਿਊਨਿਟੀ ਖਾਸ ਕਰਕੇ ਉਹਨਾਂ ਨੂੰ ਕਿਤੇ ਹੋਰ ਸੋਰਸਿਸ 'ਤੇ ਜਾਣ ਦੀ ਲੋੜ ਵੀ ਨਹੀਂ ਹੈਗੀ। ਕੈਨੇਡੀਅਨ ਮੀਡੀਆ or I would say he is Canadian media and English media ਵੀ ਨਹੀਂ ਜਾਣ ਦੀ ਲੋੜ ਨਹੀਂ ਹੈਗੀ ਕਿਉਂਕਿ ਇੱਥੇ ਹੀ ਇੱਕ one stop shop ਹੈਗਾ ਆ and he's been a leader in this area. ਹਾਂਜੀ ਬਿਲਕੁਲ 20 ਸਾਲ ਦੀ ਐਨੀਵਰਸਰੀ ਉਹਨਾਂ ਦੀ ਪ੍ਰਵਾਸੀ ਦੇ ਸ਼ੁਰੂ ਤੇ ਐਕਚੁਅਲੀ ਮੈਂ ਉਹਨਾਂ ਨਾਲ ਜੁੜੀ ਹੋਈ ਹੈ since they first began. The newspaper ਵੀ TV ਹੈ, radio ਵੀ ਹੈ, internet ਦੇ ਉੱਤੇ ਵੀ ਹੈ and it's just really exciting and it's nice to see small businesses as the Minister of Small Business and to see them thrive and grow and Rajinder Seni and all of the team have worked so hard to bring the media to all of us here from India and all over the world and of course we have our local media that's very important to get the message out to each and every person especially आज जो अपने COVID pandemic ਦੇ ਵਿੱਚੋਂ government to ਕਾਫੀ information sige so ਅਸੀਂ ਬਹੁਤ media ਤੋਂ depend sige to make sure they get the message out. So I want to thank Parvasi and all of the other media for taking our message to the public to stay home, to stay safe, wear a mask, get vaccinated. ਦੇਖੋ ਅਸੀਂ ਹੁਣ COVID end ਤੇ ਆ ਰਹੀ ਹੈ so hopefully now we can start getting together more often as in person ਹੈਗੇ events so it's very exciting. I'm so happy to be here to join everybody. ਪ੍ਰਵਾਸੀ ਮੀਡੀਆ ਦੇ ਸ਼ੁਰੂਆਤ ਕੀਤੀ ਨੂੰ 20ਵੇਂ ਸਾਲ ਦੇ ਵਿੱਚ ਇਹਨਾਂ ਨੂੰ ਵਧਾਈ ਦੇਣ ਆਏ ਆ ਔਰ 20 ਸਾਲਾਂ ਦੇ ਵਿੱਚ ਰਜਿੰਦਰ ਸੈਣੀ ਹੋਰਾਂ ਨੇ ਪ੍ਰਵਾਸੀ ਮੀਡੀਆ ਨੂੰ ਬਹੁਤ ਵਿਕਸਿਤ ਕੀਤਾ। ਇਹਨਾਂ ਨੇ ਪ੍ਰਿੰਟ ਮੀਡੀਆ ਤੇ ਜਿਹੜਾ ਇਲੈਕਟ੍ਰੋਨਿਕ ਮੀਡੀਆ ਆ ਹੁਣ ਇਹਨਾਂ ਨੇ ਪਿਛੇ ਸਮੇਂ ਤੋਂ ਆਪਣਾ ਜਿਹੜਾ ਹੈਗਾ ਵਿਜ਼ੂਅਲ ਮੀਡੀਆ ਵੀ ਸ਼ੁਰੂ ਕਰ ਦਿੱਤਾ ਹੈਗਾ ਔਰ ਇਹ ਕਮਿਊਨਿਟੀ ਨੂੰ ਖਾਸ ਕਰਕੇ ਪੰਜਾਬੀ ਕਮਿਊਨਿਟੀ ਨੂੰ ਇਹਨਾਂ ਦੀ ਬਹੁਤ ਵੱਡੀ ਦੇਣ ਆ ਤੇ ਓਵਰਆਲ ਜਿਹੜਾ ਕੈਨੇਡੀਅਨ ਲੋਕ ਹੈਗੇ ਆ ਜਿਹੜੀਆਂ ਸਾਡੀਆਂ ਬੈਕ ਹੋਮ ਦੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਵੀ ਇਹ ਬਰਾਬਰ ਟੇਕ ਅਪ ਕਰਦੇ ਆ। ਐਤਵਾਰ ਦੁਪਹਿਰ ਨੂੰ ਵੁੱਡਬ੍ਰਿਜ ਵਿੱਚ ਇੱਕ ਕਾਰ ਨੂੰ ਅੱਗ ਲੱਗ ਜਾਣ ਤੋਂ ਬਾਅਦ ਇੱਕ ਵਿਅਕਤੀ ਨੂੰ ਹਸਪਤਾਲ ਲਿਜਾਇਆ ਗਿਆ। ਵਾਨ ਫਾਇਰ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਿਕ ਅੱਗ ਵੈਸਟਰਨ ਤੇ ਲੈਂਗਸਟਾਫ ਰੋਡਸ ਇਲਾਕੇ ਵਿੱਚ ਐਂਡਰੀਆਨੋ ਕ੍ਰੀਸੈਂਟ ਸਥਿਤ ਇੱਕ ਕਾਰ ਵਿੱਚ ਲੱਗੀ। ਵਾਨ ਫਾਇਰ ਨੇ ਦੱਸਿਆ ਕਿ ਇਸ ਕਾਰ ਵਿੱਚ ਰਹਿਣ ਵਾਲੇ ਵਿਅਕਤੀ ਨੂੰ ਬਚਾ ਲਿਆ ਗਿਆ ਪਰ ਇਸ ਸਮੇਂ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਪਾਇਆ। ਇਸ ਸੰਬੰਧ ਵਿੱਚ ਫਾਇਰ ਮਾਰਸ਼ਲ ਦੇ ਆਫਿਸ ਨੂੰ ਵੀ ਸੂਚਿਤ ਕੀਤਾ ਗਿਆ। ਫਿਲਹਾਲ ਵਰਲਡ ਨਿਊਜ਼ ਖਬਰਾਂ ਦੇ ਇਸ ਬੁਲਟਨ 'ਚ ਨਹੀਂ ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ। ਛੜੀ ਕਾ ਟਾਈਮ ਟੀਵੀ ਤੇ ਧੰਨਵਾਦ।